ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ। ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ। ਮੇਰੀ ਸੇਜੜੀਐ ਆਵਤ ਸੁਣਿਆ। ਮੇਰੀ ਸੇਜੜੀਐ ਆਡੰਬਰ ਬਣਿਆ। ਮੇਰੀ ਸੇਜੜੀਐ ਆਡੰਬਰ ਬਣਿਆ। ਸਾ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਸੇ ਜੰਤ ਪਏ ਹਰਿਆਵਲੇ। ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਤਨ ਤਨ ਹਮਾਰੇ ਭਾਗ ਕਰ ਆਇਆ ਫਿਰ ਮੇਰਾ। ਸੋਹੇ ਬੰਗ ਦੁਆਰ ਸਗਲਾ ਬਨ ਭਰਾ। ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ। ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ। ਮੇਰੀ ਸੇਜੜੀਐ ਆਡੰਬਰ ਬਣਿਆ। ਮੇਰੀ ਸੇਜੜੀਐ ਆਡੰਬਰ। ਮੇਰੀ ਸੇਜੜੀਐ ਆਡੰਬਰ ਬਣਿਆ। ਮਨ ਪਿਆਰਿਆ ਜੀਓ ਮਿੱਤਰਾ। ਗੋਬਿੰਦ ਨਾਮ ਸਮਾਲੇ। ਮਨ ਪਿਆਰਿਆ ਜੀਓ ਮਿੱਤਰਾ। ਗੋਬਿੰਦ ਨਾਮ ਸਮਾਲੇ। ਗੋਬਿੰਦ ਨਾਮ ਸਮਾਲੇ। ਮਨ ਪਿਆਰਿਆ ਜੀਓ ਮਿੱਤਰਾ। ਮਨ ਪਿਆਰਿਆ ਜੀਓ ਮਿੱਤਰਾ। ਗੋਬਿੰਦ ਨਾਮ ਸਮਾਲੇ। ਗੋਬਿੰਦ ਨਾਮ ਸਮਾਲੇ। ਮਨ ਪਿਆਰਿਆ ਜੀ ਮਿੱਤਰਾ। ਮਨ ਪਿਆਰਿਆ ਜੀ ਮਿੱਤਰਾ। ਹਰ ਨਿਭ ਹੈ ਤੇਰੇ ਨਾਲੇ। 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 ਮਨ ਪਿਆਰਿਆ ਜੀਓ ਮਿੱਤਰਾ।
ਮਨ ਪਿਆਰਿਆ ਜੀਓ ਮਿੱਤਰਾ ਗੋਬਿੰਦ ਨਾਮ ਸਮਾਲੇ ਗੋਬਿੰਦ ਨਾਮ ਸਮਾਲੇ ਸੰਗ ਸਹਾਈ ਹਰ ਨਾਮ ਧਿਆਈ ਬਿਰਥਾ ਕੋਏ ਨਾ ਜਾਏ ਬਿਰਥਾ ਕੋਏ ਨਾ ਜਾਏ ਮਨ ਚੰਦੇ ਸਈ ਫਲ ਪਾਵ ਹੈ ਮਨ ਚੰਦੇ ਸਈ ਫਲ ਪਾਵ ਹੈ ਚਰਨ ਕਮਲ ਚਿਤ ਲਾਏ ਚਰਨ ਕਮਲ ਚਿਤ ਲਾਏ ਮਨ ਪਿਆਰਿਆ ਜੀਓ ਮਿੱਤਰਾ ਮਨ ਪਿਆਰਿਆ ਜੀਓ ਮਿੱਤਰਾ ਗੋਬਿੰਦ ਨਾਮ ਸਮਾਲੇ ਗੋਬਿੰਦ ਮਨ ਪਿਆਰਿਆ ਜੀ ਮਿੱਤਰਾ ਮਨ ਪਿਆਰਿਆ ਜੀ ਮਿੱਤਰਾ ਹਰ ਨਿਭ ਹੈ ਤੇਰੇ ਨਾਲੇ ਹਰ ਨਿਭ ਹੈ ਤੇਰੇ ਨਾਲੇ ਹਰ ਨਿਭ ਹੈ ਤੇਰੇ ਨਾਲੇ ਮਨ ਪਿਆਰਿਆ ਜੀਓ ਮਿੱਤਰਾ ਮਨ ਪਿਆਰਿਆ ਜੀਓ ਮਿੱਤਰਾ ਗੋਬਿੰਦ ਨਾਮ ਸਮਾਲੇ ਗੋਬਿੰਦ ਨਾਮ ਸਮਾਲੇ ਜਲ ਥਲ ਪੂਰ ਰਹਿਆ ਬਨਵਾਰੀ ਜਲ ਥਲ ਪੂਰ ਰਹਿਆ ਬਨਵਾਰੀ ਘਟ ਘਟ ਨਦਰ ਨਿਹਾਲੇ ਘਟ ਘਟ ਨਦਰ ਨਿਹਾਲੇ ਨਾਨਕ ਸਿੱਖ ਦੇ ਮਨ ਪ੍ਰੀਤਮ ਨਾਨਕ ਸਿੱਖ ਦੇ ਮਨ ਪ੍ਰੀਤ ਸਾਧ ਸੰਗ ਭ੍ਰਮ ਜਾਲੇ ਸਾਧ ਸੰਗ ਭ੍ਰਮ ਜਾਲੇ ਸਾਧ ਸੰਗ ਭ੍ਰਮ ਜਾਲੇ ਮਨ ਪਿਆਰਿਆ ਜੀਓ ਮਿੱਤਰਾ ਮਨ ਪਿਆਰਿਆ ਜੀਓ ਮਿੱਤਰਾ ਗੋਬਿੰਦ ਨਾਮ ਸਮਾਲੇ ਗੋਬਿੰਦ ਨਾਮ ਸਮਾਲੇ ਮਨ
ਹਰ ਨਿਭੈ ਤੇਰੇ ਨਾਲ, ਹਰ ਨਿਭੈ ਤੇਰੇ ਨਾਲ, ਹਰ ਨਿਭੈ ਤੇਰੇ ਨਾਲ। ਮਨ ਪਿਆਰਿਆ ਜੀਓ ਮਿੱਤਰਾ, ਮਨ ਪਿਆਰਿਆ ਜੀਓ ਮਿੱਤਰਾ, ਗੋਬਿੰਦ ਨਾਮ ਸਮਾਲੇ, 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 ਗੋਬਿੰਦ ਨਾਮ ਸਮਾਲੇ। ਮਨ ਪਿਆਰਿਆ ਜੀਓ ਮਿੱਤਰਾ, ਮਨ ਪਿਆਰਿਆ ਜੀਓ ਮਿੱਤਰਾ, ਗੋਬਿੰਦ ਨਾਮ ਸਮਾਲੇ, ਗੋਬਿੰਦ ਨਾਮ ਸਮਾਲੇ, ਗੋਬਿੰਦ ਨਾਮ ਸਮਾਲੇ। ਮਨ ਪਿਆਰਿਆ ਜੀਓ ਮਿੱਤਰਾ, ਗੋਬਿੰਦ ਨਾਮ, ਗੋਬਿੰਦ ਨਾਮ ਸਮਾਲੇ, ਗੋਬਿੰਦ ਨਾਮ ਸਮਾਲੇ, ਗੋਬਿੰਦ ਨਾਮ, ਗੋਬਿੰਦ ਨਾਮ ਸਮਾਲੇ, ਗੋਬਿੰਦ ਨਾਮ ਸਮਾਲੇ, ਗੋਬਿੰਦ ਨਾਮ ਸਮਾਲੇ, ਗੋਬਿੰਦ ਨਾਮ ਸਮਾਲੇ। ਇੱਕ ਵਾਰੀ ਕਰੋ ਕਿਰਪਾ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਮਨ ਪਿਆਰਿਆ ਜੀਓ ਮਿੱਤਰਾ, ਮਨ ਪਿਆਰਿਆ ਜੀਓ ਮਿੱਤਰਾ, ਗੋਬਿੰਦ ਨਾਮ ਸਮਾਲੇ, ਗੋਬਿੰਦ ਨਾਮ ਸਮਾਲੇ। ਸਤਿਗੁਰੂ ਜੀ ਰਹਿਮਤ ਕਰਨ, ਸਭਨਾਂ ਨੂੰ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ, ਚਰਨਾਂ ਕਮਲਾਂ ਸੰਗ ਜੋੜੀ ਰੱਖਣ, ਸੋ ਦਾਸਰਿਆਂ ਦੀ ਇਤਨਿਕ ਸੇਵਾ ਪ੍ਰਵਾਨ ਕਰਨੀ। ਆਓ ਹੁਣ ਅਗਲਾ ਪ੍ਰੋਗਰਾਮ ਪ੍ਰਬੰਧਕ ਸੱਜਣ ਜਾਣੂ ਕਰਾਉਣਗੇ। ਭੁੱਲਾਂ ਚੁੱਕਾਂ ਦੀ ਖਿਮਾ ਦਿਓ, ਅਸੀਸ ਗੱਜ ਵੱਜ ਕੇ ਬੁਲਾਓ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਖਾਲਸਾ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ फतेह। आज बहुत सारी संगत ने आपने आशा दी वार का कीर्तन बच्चों ने बड़िया ने बड़ा रस भिन्ना कीर्तन किया। थोड़ा लेट हो गया सी, अब अज 9:45 का सी पहला अनाउंस किया सी, पर अगले हफ्ते तो जो कीर्तन आरंभ है 9:30 तो 9:30 तो 11:15 बजे तक कीर्तन होएगा। तो जो संगतां नूं भी बेनती है
ਜੋ ਆ ਸਕਦੀਆਂ ਨੇ ਸਰਸ ਭਿੰਨਾ ਕੀਰਤਨ ਸੁਣ ਲਈ ਅਗਲੇ ਹਫ਼ਤੇ ਤੋਂ 9:30 ਤੋਂ ਆਰੰਭ ਹੋਏਗਾ। ਜਿਸ ਤਰ੍ਹਾਂ ਮੈਂ ਪਿਛਲੇ ਹਫ਼ਤੇ ਵੀ ਅਨਾਉਂਸ ਕੀਤਾ ਸੀ, ਕੱਲ੍ਹ ਨੂੰ 7ਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਰਾਏ ਜੀ ਦਾ ਪ੍ਰਕਾਸ਼ ਪੁਰਬ ਹੈ। ਇਹ ਪ੍ਰਕਾਸ਼ ਪੁਰਬ ਉਸ ਤਰ੍ਹਾਂ ਹੀ ਹੁੰਦੇ ਆ ਜਿਸ ਤਰ੍ਹਾਂ, ਕਿਉਂਕਿ ਇਹ ਗੁਰੂ ਨਾਨਕ ਦੀ 7ਵੀਂ ਜੋਤ ਹੈ। ਜੋਤ ਉਹਾਂ ਜੁਗਤ ਸਾਏ ਸਹਿ ਕਾਇਆ ਫਿਰ ਪਲਟੀ ਹੈ। ਜੋਤ 10ਵੇਂ ਪਾਤਸ਼ਾਹ ਤੱਕ ਗੁਰੂ ਨਾਨਕ ਸਾਹਿਬ ਦੀ ਜੋਤ ਹੈ, ਇੱਕੋ ਹੀ ਜੋਤ ਹੈ। ਆਪਾਂ ਇਹ ਦਿਨ ਉਸ ਤਰ੍ਹਾਂ ਹੀ ਮਨਾਈਏ। ਕੱਲ੍ਹ ਸ਼ਾਮ ਨੂੰ 6 ਤੋਂ 8 ਵਜੇ ਤੱਕ ਦੀਵਾਨ ਸਜਣਗੇ, 6 ਤੋਂ 6:30 ਰਹਿਰਾਸ ਹੋਏਗੀ। ਉਸ ਤੋਂ ਬਾਅਦ ਭਾਈ ਸਾਹਿਬ ਕੀਰਤਨ ਕਰਨਗੇ ਅਤੇ ਜਿਸ ਆਪਣੇ ਹਰਜੀਤ ਸਿੰਘ ਹੋਠੀ ਅਤੇ ਪਰਿਵਾਰ ਵੱਲੋਂ ਸਹਿਜ ਪਾਠ ਦੇ ਭੋਗ ਪਾਏ ਜਾਣਗੇ। ਲੰਗਰਾਂ ਦੀ ਸੇਵਾ ਵੀ ਪਰਿਵਾਰ ਨੇ ਲਈ ਹੋਈ ਹੈ। ਪਰਿਵਾਰ ਵੱਲੋਂ ਸਾਡੇ ਵੱਲੋਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਜਿਸ ਤਰ੍ਹਾਂ ਗੁਰੂ ਨਾਨਕ ਪਹਿਲੇ ਪਾਤਸ਼ਾਹ ਦਾ ਗੁਰੂ ਗੋਬਿੰਦ ਸਿੰਘ ਜੀ ਦਾ ਆਗਮਨ ਪੁਰਬ ਮਨਾਉਂਦੇ ਹਾਂ, ਉਸੇ ਤਰ੍ਹਾਂ ਲਈਏ। ਜਿੰਨਾ ਵੀ ਸਮਾਂ ਕਿਸੇ ਕੋਲ ਨਿਕਲਦਾ, ਸਮਾਂ ਹਮੇਸ਼ਾ ਨਿਕਲ ਆਉਂਦਾ ਹੁੰਦਾ, ਆਪਾਂ ਕੱਢਣਾ ਚਾਹੀਏ। ਅਤੇ ਸ਼ਾਮ ਨੂੰ ਕੱਲ੍ਹ ਨੂੰ 6 ਤੋਂ 8 ਵਜੇ ਤੱਕ। ਅਤੇ ਦੂਸਰਾ ਸ਼ਾਇਦ ਆਪ ਬਹੁਤ ਸਾਰਿਆਂ ਨੂੰ ਪਤਾ ਲੱਗ ਗਿਆ ਹੋਏਗਾ ਕਿ ਬਾਬਾ ਇਕਬਾਲ ਸਿੰਘ ਜੀ ਆਪਣੇ ਜੋ ਬੜੂ ਸਾਹਿਬ ਵਾਲੇ ਇੱਥੇ ਗੁਰਦੁਆਰਾ ਸਾਹਿਬ ਵੀ ਬਹੁਤ ਵਾਰ ਆਏ ਨੇ। ਉਹ ਇੱਕ ਆਪਣੀ ਦੇਖਿਆ ਜਾਵੇ ਤਾਂ ਬਹੁਤ ਚੰਗੀ ਜ਼ਿੰਦਗੀ, ਜੋ ਪੰਥ ਨੂੰ ਵੀ ਬਹੁਤ ਕੁਝ ਦੇ ਕੇ ਗਏ ਨੇ, ਜੋ ਗੁਰਸਿੱਖੀ ਦੇ ਸਕੂਲ ਖੁੱਲ੍ਹੇ ਹੋਏ ਨੇ। ਅਤੇ ਲੋਚਨਾਵਾਂ ਤਾਂ ਸਭ ਦੀਆਂ ਹੁੰਦੀਆਂ ਨੇ, ਪਰ ਜੇ ਓਵਰਆਲ ਦੇਖਿਆ ਜਾਵੇ ਪਿੰਡਾਂ ਦੇ ਵਿੱਚ ਵੀ ਸਕੂਲ ਖੁੱਲ੍ਹੇ ਹੋਏ ਨੇ। ਉੱਥੇ ਜਾ ਕੇ ਕਿੰਨੇ ਕੁ ਸਕੂਲ ਨੇ, ਪਹਿਲਾਂ ਬੱਚੇ ਜਾ ਕੇ ਬਾਣੀ ਦਾ ਪਾਠ ਕਰਦੇ ਆ ਅਤੇ ਉਹ ਬੱਚੇ ਬਾਣੀ ਨਾਲ ਹਮੇਸ਼ਾ ਲਈ ਜੁੜ ਵੀ ਜਾਂਦੇ ਆ ਅਤੇ ਪਰਿਵਾਰਾਂ ਦਾ ਵੀ ਸੁਧਾਰ ਹੁੰਦਾ। ਅਤੇ ਅਸੀਂ ਬਾਬਾ ਇਕਬਾਲ ਸਿੰਘ ਦੀ ਆਤਮਿਕ ਸ਼ਾਂਤੀ ਲਈ ਅਕਾਲ ਪੁਰਖ ਉਹਨਾਂ ਨੂੰ ਚਰਨਾਂ ਵਿੱਚ ਨਿਵਾਸ ਬਖਸ਼ੇ, ਅਰਦਾਸ ਕਰਦੇ ਹਾਂ। ਬਾਕੀ ਆਪਣੀ ਪਾਲਕੀ ਸਾਹਿਬ ਜੋ ਹੈ, ਉਹ ਜੋ ਉਹਨਾਂ ਨੇ ਪ੍ਰੋਮਿਸ ਕੀਤਾ ਸ਼ਿਪ ਹੋ ਗਈ ਹੈ ਕਿ 25 ਫਰਵਰੀ ਤੱਕ ਆ ਜਾਏਗੀ। ਪਰ ਜੋ ਸਿਚੁਏਸ਼ਨ ਚੱਲ ਰਹੀ ਹੈ ਉਹ ਨਹੀਂ ਕਹਿ ਸਕਦੇ। ਪਰ ਜੋ ਚੀਮਾ ਸਾਹਿਬ ਨਾਲ ਗੱਲ ਹੋਈ ਆ, ਪੇਪਰ ਵਰਕ ਕੰਪਲੀਟ ਹੋ ਚੁੱਕਿਆ। 1-2 ਪੇਪਰ ਉਹਨਾਂ ਨੇ ਦੁਬਾਰਾ ਇੱਥੇ ਆਪਣੇ ਹਿਊਸਟਨ ਆਉਣਾ, ਉਹਨੇ ਉੱਥੋਂ ਆਪਣੇ ਡਿਲੀਵਰ ਕਰਨਗੇ ਆਪਣੇ ਡੋਰ ਆਪਣੇ ਗੁਰਦੁਆਰਾ ਸਾਹਿਬ। ਅਤੇ ਉਹ ਪੇਪਰ ਵੀ ਉਹਨਾਂ ਨੂੰ ਜੋ ਮੰਗੇ ਸੀ ਉਹ ਕੰਪਲੀਟ ਹੋ ਚੁੱਕੇ ਨੇ। ਅਤੇ ਉਮੀਦ ਹੈ ਕਿ ਆਪਾਂ ਆਪਣੀ ਪਾਲਕੀ ਸਾਹਿਬ ਫਰਵਰੀ ਨਹੀਂ ਜਾਂ ਜਦੋਂ ਵੀ ਮਹਾਰਾਜ ਦੀ ਬਖਸ਼ਿਸ਼ ਹੋਏਗੀ ਆ ਜਾਏਗੀ। ਅਤੇ ਬਾਕੀ ਪ੍ਰੋਫੈਸਰ ਭੁੱਲਰ ਦੀ ਰਿਹਾਈ ਬਾਰੇ, ਪ੍ਰੋਫੈਸਰ ਭੁੱਲਰ ਕੌਣ ਆ, ਸੰਗਤ ਨੂੰ ਪਤਾ ਹੋਣਾ ਚਾਹੀਦਾ ਕਿ ਜਿਸ ਨੇ ਇੱਕ ਸਿੱਖ ਕੌਮ ਦੀ ਜੋ ਆਨ ਅਤੇ ਸ਼ਾਨ ਲਈ ਜੋ ਕੰਮ ਕੀਤੇ ਨੇ, ਉਹ ਜੇਲ੍ਹ ਵਿੱਚ ਬੰਦ ਨੇ। ਇਹਦੀ ਡਿਟੇਲ ਜੋ ਹੈ ਅਸੀਂ ਅਗਲੇ ਹਫ਼ਤੇ ਦੇਵਾਂਗੇ ਕਿ ਕਿਸ ਤਰ੍ਹਾਂ ਜੋ ਇਹ ਪੋਲੀਟੀਕਲ ਲੀਡਰ ਨੇ ਝੂਠ ਬੋਲਦੇ ਨੇ। ਭਗਵੰਤ ਮਾਨ ਕੀ ਕਹਿੰਦਾ, ਕੇਜਰੀਵਾਲ ਕੀ ਕਹਿੰਦਾ, ਅਤੇ ਅਕਾਲੀ ਉਹਦੇ ਲਈ ਕੀ ਤੁਰੇ ਫਿਰਦੇ ਨੇ। ਜਦੋਂ ਚੰਡੀਗੜ੍ਹ ਸ਼ਿਫਟ ਕਰਨਾ ਸੀ ਤਾਂ ਬਾਦਲ ਨੇ ਕੀ ਕਿਹਾ ਸੀ, ਇਹਦੀ ਡਿਟੇਲ, ਕਿਉਂਕਿ ਹੁਣ ਅੱਜ ਸਿੰਪੋਜ਼ੀਅਮ ਦਾ ਪ੍ਰੋਗਰਾਮ ਹੈ। ਮੈਂ ਭੈਣ ਜੀ ਹਰਦੀਪ ਕੌਰ ਮੱਲੀ ਨੂੰ ਬੇਨਤੀ ਕਰੂੰਗਾ ਕਿ ਉਹ ਆਪਣਾ ਪ੍ਰੋਗਰਾਮ ਸ਼ੁਰੂ ਕਰਨ। ਅਤੇ ਅਸੀਂ ਜਿਵੇਂ ਪਿਛਲੇ ਹਫ਼ਤੇ ਵੀ ਅਨਾਉਂਸ ਕੀਤਾ ਸੀ, ਸਿੱਖ ਸਿੰਪੋਜ਼ੀਅਮ ਹੈ ਜੋ ਇਹ ਬੜੇ ਲੰਮੇ ਸਮੇਂ ਤੋਂ ਚੱਲ ਰਿਹਾ। ਜਿੰਨੀਆਂ ਵੀ ਬੁੱਕਾਂ ਹੁੰਦੀਆਂ ਨੇ ਉਹ ਅਕਾਲ ਤਖ਼ਤ ਤੋਂ ਪ੍ਰਮਾਣਿਤ ਹੁੰਦੀਆਂ ਨੇ ਅਤੇ ਗੁਰਦੁਆਰਾ ਸਿੰਘ ਸਭਾ ਅਕਾਲ ਤਖ਼ਤ ਦੀ ਮਰਿਆਦਾ ਅਤੇ ਅਕਾਲ ਤਖ਼ਤ ਨੂੰ ਮੰਨਦਾ। ਅਤੇ ਬੁੱਕਾਂ ਸਾਰੀਆਂ ਜੋ ਬੱਚੇ ਪੜ੍ਹਦੇ ਨੇ ਉਹ ਪ੍ਰਮਾਣਿਤ ਹੁੰਦੀਆਂ ਨੇ। ਅਤੇ ਸਾਨੂੰ ਸਾਰੇ ਬੱਚਿਆਂ ਨੂੰ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਚਾਹੀਦੀ ਹੈ ਤਾਂ ਕਿ ਬੱਚੇ ਸਿੱਖੀ ਨਾਲ ਜੁੜ ਸਕਣ। ਹੁਣ ਭੈਣ ਜੀ ਹਰਦੀਪ ਕੌਰ ਮੱਲੀ। ਪਿਛਲੇ ਹਫ਼ਤੇ ਵੀ ਮੈਂ ਅਨਾਉਂਸ ਕੀਤਾ ਸੀ ਕਿ ਕਿਸੇ ਦੀ ਗਿਰੀ ਹੋਈ ਆ ਸੋਨੇ ਦੀ ਜਿਹੜੀ ਚੀਜ਼ ਦੀ ਹੈ, ਇਹ ਨਹੀਂ ਪਤਾ, ਪਰ ਇਹ ਭਾਈ ਸਾਹਿਬ ਕੋਲ ਹੋਏਗੀ ਜਾਂ ਇੱਥੇ ਪਈ ਹੋਏਗੀ। ਓਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਅੱਜ ਸਾਨੂੰ ਟਾਈਮ ਦਿੱਤਾ ਗਿਆ ਸਿੰਪੋਜ਼ੀਅਮ ਦੇ ਬਾਰੇ ਕੁਝ ਦੱਸਣ ਵਾਸਤੇ। ਪਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਰਿਚਰਡਸਨ ਦੀ ਸੰਗਤ ਨੂੰ, ਡੈਲਸ ਫੋਰਟ ਵਰਥ ਦੀ ਸੰਗਤ ਨੂੰ, ਕਿ ਇਹ ਸਿੱਖ ਸਪੀਚ ਸਿੰਪੋਜ਼ੀਅਮ 2001 ਤੋਂ ਅਸੀਂ ਕਰਦੇ ਆ ਰਹੇ ਹਾਂ ਔਰ ਹੁਣ 20 ਸਾਲ ਉਹਦੇ ਹੋ ਚੁੱਕੇ ਨੇ। ਅਤੇ ਤੁਸੀਂ ਕੋਈ ਚੀਜ਼ ਵਾਸਤੇ ਜਿਹਨੂੰ ਕਿ 20 ਸਾਲ ਤੱਕ ਕਰਦੇ ਰਹੇ ਹੋ ਔਰ ਉਸ ਦਾ ਹਿੱਸਾ ਬਣੇ ਰਹੇ ਹੋ, ਅਤੇ ਤੁਹਾਨੂੰ ਪਤਾ ਹੈ ਕਿ ਉਹਦੇ ਵਿੱਚ ਕੋਈ ਨਾ ਕੋਈ ਤਾਂ ਚੀਜ਼ ਇਸ ਤਰ੍ਹਾਂ ਦੀ ਹੋਵੇਗੀ ਜਿਹਦੇ ਕਾਰਨ ਅਸੀਂ ਹਰ ਸਾਲ ਫੇਰ ਆ ਜਾਂਦੇ ਹਾਂ। ਮੇਰੇ ਵਾਸਤੇ ਜੇ ਤੁਸੀਂ ਪੁੱਛਦੇ ਹੋ ਤਾਂ ਸਿਰਫ ਇੱਕੋ ਹੀ ਜਵਾਬ ਹੁੰਦਾ
कि कोई भी बच्चा मैनू आके कह दे आंटी सिंपोजियम की किताब आ गई है, चाहे मैं ना भी करना होवे मैं फिर लग पैनी है कि एक ने मंगी है तो इट्स वर्थ इट. सो दिस इज़ द बिगनिंग दैट आई विल से व्हाट इज़ सिंपोजियम. एंड उस तो बाद मेन चीज़ मैं थानू बड़ी क्विकली दसना चाहनी आई डोंट वांट टू गो इनटू डिटेल्स, क्योंकि साडे जिहड़े बच्चे जिन्हां ने पार्टिसिपेट किया वो थानू अपने मूँह नाल दसणगे कि उन्होंने की सीखिया. सो ये जिहड़ा है वीडियो भी असीं थानू दिखावांगे एक सियाना दा जिहड़ा कि इंटरनेशनल वीडियो है. पहला ये कंपीटिशन हर गुरु घर च हुंदा है, 6 साल तो लेके 22 साल के बच्चों तक हुंदा है. हर एज के मुताबिक एक किताब हुंदी है, 5 किताबां च इहनूं डिवाइड किया जाता है. ऑल द इनफॉर्मेशन साडी रजिस्ट्रेशन डेस्क च बाहर पई है एंड तुसीं कुछ भी पता करना चाहते हो उत्थे आ सकते हो. बट दैन बच्चे वो किताब पढ़न तो बाद 3 सवालों के जवाब देंदे ने एंड 3 सवालों के जवाब देंदे वक्त वो ਇੱਥੇ ਗੁਰੂ ਮਹਾਰਾਜ ਦੀ ਮਰਿਆਦਾ ਦੇ ਨਾਲ ਸਟੇਜ ਤੇ ਆਉਂਦੇ ਨੇ, ਉਹ ਸਵਾਲਾਂ ਦੇ ਜਵਾਬ ਦਿੰਦੇ ਨੇ. ਉਹਨਾਂ ਵਾਸਤੇ ਅਸੀਂ 3 ਜੱਜਿਸ ਈਚ ਗਰੁੱਪ ਵਾਸਤੇ ਅਲੱਗ-ਅਲੱਗ ਤਿਆਰ ਕੀਤੇ ਹੁੰਦੇ ਨੇ ਜਿਹੜੇ ਕਿ ਕੁਐਸਚਨਸ ਦੇ ਆਨਸਰ ਵਾਸਤੇ ਲੱਭਦੇ ਨੇ ਕਿ ਕੀ ਹੈ ਇਸ ਇੱਕ ਕਿਤਾਬ ਵਿੱਚੋਂ. ਐਂਡ ਫਿਰ ਉਹ ਤੋਂ ਬਾਅਦ 40 ਮਾਰਕਸ ਅਸੀਂ ਦਿੰਦੇ ਹਾਂ कि उन्होंने बोलने का तरीका किस तरह है, उन्होंने आई कॉन्टैक्ट किस तरह है, उन्होंने कॉन्फिडेंस किस तरीके नाल है. सो 60 मार्क्स फॉर क्वेश्चंस एंड 40 मार्क्स फॉर हाउ डू दे प्रेजेंट, एंड दैट इज़ द वे दिस कॉम्पिटिशन गोज़. Whoever wins first in the groups, each group goes and competes with other gurdwaras first, whoever they have come, like उन्होंने group विच कौन पहले आए है, पहले पोजीशन ते आए ने. ਉਹ ਤੋਂ ਬਾਅਦ जो टैक्सिस तो और डैलस तो मोस्ट ऑफ द टाइम फर्स्ट आते हैं उन्होंने असी फिर इंटरनेशनल सिंपोजियम ते लेके जाने हैं जो कि इस बार डिट्रॉयट च है. थानू दसांगी मैं कि वॉलंटियर्स की मदद के नाल 2 साल तो असी इस गुरु घर च आके सिंपोजियम नहीं कर सके, बट फिर भी जूम ते कंपीटिशन होया एंड जूम ते बच्चों का रीजनल भी होया ते उस तो बाद वो सारे जने इंटरनेशनल ते भी गए. सो ये इन्ना ये तो बाद जे किताबां दी इंफॉर्मेशन एंड एवरीथिंग यू हैव ऑन द स्लाइड्स दैट यू कैन गो बाय. यू कैन आस्क ऑल दीज volunteers what they do, how they study. But the new things that have been added this year is once you register, once you take that book, on 6th February we will have 3 workshops. Each group ਦੀ ਅਲੱਗ-ਅਲੱਗ workshop ਕਰਾਂਗੇ और ਉਹਨਾਂ ਨੂੰ ਦੱਸਾਂਗੇ ਕਿ ਕਿਵੇਂ बुक ਨੂੰ ਪੜ੍ਹਨ ਤੋਂ ਬਾਅਦ ਕੁਐਸਚਨ ਦੇ ਆਨਸਰ ਕਰਨੇ ਨੇ. ਫਿਰ ਉਸ ਤੋਂ ਬਾਅਦ ਉਹਨਾਂ ਦੀ ਤਿਆਰੀ ਕਰਵਾਈ ਜਾਏਗੀ. ਉਹ 26 ਮਾਰਚ ਟੈਂਟੇਟਿਵ ਡੇਟ ਹੈ ਜਿਹੜਾ ਕਿ ਕੰਪੀਟੀਸ਼ਨ ਗੁਰੂ ਘਰ 'ਚ ਇੱਥੇ ਹੋਏਗਾ. ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਚੀਜ਼ ਜ਼ਰੂਰ ਦੱਸਣਾ ਚਾਹਨੀ ਹੈ ਕਿ ਪਿਛਲੀ ਵਾਰ ਅਸੀਂ ਆਏ ਹੋਵਾਂਗੇ ਕਹਿਣ ਵਾਸਤੇ ਵੀ ਸਾਡੇ ਕੋਲ ਬੱਚੇ ਨੇ ਰਜਿਸਟਰਡ ਨਹੀਂ ਹੈ. We are not saying that you should not register. This year already 1 week ਦੇ ਅੰਦਰ 45 kids are registered. We don't need to be here to tell you the truth. But why I am here, why I have brought all the kids who want to tell you what they learned? Because this is you who is raising a sick kid in your family who needs to answer the questions to the school, to the neighborhood, and to their college friends who he is, who she is. And that is where I will say, come to our desk and talk to us about it. Once we are going to done with the kids little tiny bit what they learned about these speeches, and you saw this 4.5 minute video, after that I will come back and question you Sangat Jiyo, and then we will end this today. But thank you so much for being here. And hun jede bacche whoever wants to say first, come on. My name is Javan Singh and I'm from Dallas, Texas. Oh. My name is Jotman and I'm from Windsor, Canada. My name is Sad Singh and I'm from Atlanta, Georgia. The International Sikh Youth Symposium is an annual public speaking and debate competition held for the Sikh youth, encouraging them to reconnect with their religious foundations and cultural roots. That Sikh Symposium is in a way to train our youth in Sikh culture, theology and history. And what's your favorite part of the symposium? My favorite part is to sing the speech.
My name is Javan Singh and I'm from Dallas, Texas. My name is Jumpman and I'm from Windsor, Canada. My name is Sad Singh and I'm from Atlanta, Georgia. The International Sikh Youth Symposium is an annual public speaking and debate competition held for the Sikh youth, encouraging them to reconnect with their religious foundations and cultural roots. That Sikh Symposium is in a way to train our youth in Sikh culture, theology and history. And what's your favorite part of the symposium? My favorite part is to sing the speech. The children are divided into 5 groups on the basis of age, with the first 4 groups competing by way of prepared speeches. Sikhs feel that they will not be accepted with a turban. The little time I take to tie my dastar in the morning helps me reflect on who I am and what I am. As is evident in the novel Sundari, the dominant rulers are the Mughals, who force everyone, including the Sikhs, to give up their worldly goods and their faith. जिसका अर्थ है कि परमात्मा एक है, जिसका नाम होंद वाला है, जो सृष्टि दा रचनहार है, अति सब विच व्यापक है. And the final group engaging in stimulating discussion focused on a yearly chosen topic. I think Jonah brought up some excellent points, but I tend to disagree with one thing Jonah said. It is said that he who is devoid of the power to forgive is devoid of the power to love. Furthermore, you also said that we need to study the history. I agree with that sentiment as well. Personally, why do we take a history class? It's to learn about our past. It's to learn what mistakes we should not make and what we can do to avoid those mistakes in the future. My only request is that we take this discussion beyond the forums of this world and find the strength to act on our words. Ensuring that the next generation of Sikh leaders remains firmly connected to the basic principles of their religion. The real question being, where are we headed as a community? 1984 to 100 saal baad assi kithe howange? We hear a lot of facts, we hear a lot of figures, and often, and I know especially for kids, these facts get lost in one another. It was the need of the hour because most of the Sikhs do not present their feelings and their way of life that well. So we want them to learn how to present themselves, how to explain their heritage, how to explain the significance of, say, hairs and turban and kirpan. All these things needed to be explained. And so unless you know how to present it, it will be very difficult for others to understand what your culture is. From the actual speech presentations, rooted in a friendly and healthy sense of competition, to the banquet intended to honor the finalists for their dedicated accomplishments. Next we have Monique Kaur. She's from Group 1 from Bakersfield. She loves to play chess, travel, and listen to Punjabi music. The children have countless opportunities to build lifelong friendships. For those who have participated in the past, the symposium is a precious collection of memories cherished through the years. For those who are currently taking part in the symposium, it is a disciplined challenge by which the youth can connect to the glorious history of the Sikhs. And for those who plan to participate in the Sikh Youth Symposium, it is an inspirational forum for the creation of a sincere sense of hope in the brilliant future of the Sikh Khalsa Panth. ਸੋ ਇਹ ਸੀਗਾ ਸਾਡਾ ਇੰਟਰਨੈਸ਼ਨਲ ਸਪੀਚ ਸਿੰਪੋਜ਼ੀਅਮ ਦੀ ਕੁਝ ਝਲਕੀਆਂ ਕਿ ਕਿਉਂ ਕਰਿਆ ਜਾਂਦਾ ਹੈ ਤੇ ਕਿਉਂ ਕਰਵਾਇਆ ਜਾਂਦਾ ਹੈ ਇੱਥੇ ਤੇ ਹੁਣ ਮੈਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
Tejas and Gurman and Ishveer, all come here. Vaheguru Ji Ka Khalsa, Vaheguru Ji Ki Fateh. My name is Jobin Singh and I am 14 years old. I am in 9th grade and I've been doing the 6th Symposium for around 7 years. I really love doing the 6th Symposium for a number of reasons. One of these reasons is the fact that I get to learn new things about the various Sikhs in history. And it also helps me with the practical application of Gurbani in my life. Another reason I like doing the 6th Symposium is that it helps me practice my communication skills and helps me overcome a stuttering problem I have. It also helps me build my confidence. One last reason I like doing the 6th Symposium is that if you do make it to internationals, you get to travel to a new location and make new friends and connections there. I urge you to please sign up for the 6th Symposium and take advantage of this incredible opportunity. If you want to sign up, talk to your parents and go to SikhYouthTX.com or go right outside to that table. Overall, the 6th Symposium has helped with my public speaking skills and has increased my confidence, helping with class presentations. It has had a major positive impact on my life. However, the main reason I'm doing the symposium is that if I do make it to a high placement in internationals, it'll go on my resume for college. Vaheguru Ji Ka Khalsa, Vaheguru Ji Ki Fateh. Vaheguru Ji Ka Khalsa, Vaheguru Ji Ki Fateh. Hi, I'm Ishir Randava, and I've been doing the Sikh Youth Symposium for 5 years. I'm 12 years old, and by the time of the tournament, I will be 13. Since I was 8, I've competed in this tournament all the way from Group 1 to Group 3. I've learned many skills through this, though at times rigorous, rewarding, and fun tournament, and it has been greatly beneficial to my life, both academically and faithfully. Over the years, I've read many books through this program that helped me learn more about Sikhi. The public speaking aspect and being able to write a speech were both fun and instrumental in helping me through various activities in school, like being in student council, spelling bee. They have helped me more recently through speech and debate tournaments in school. All in all, Sikh Youth Symposium is a beneficial event that I would recommend to anyone, regardless of their age. Speaking impromptu and confidence building is another fruitful boon that this competition allows. So I urge all of you to join the speech and debate, Sikh Youth Symposium competition. Vaheguru Ji Ka Khalsa, Vaheguru Ji Ki Fateh. Vaheguru Ji Ka Khalsa, Vaheguru Ji Ki Fateh. Speech competition has given me the confidence to speak in public. When I started speech back in 2016, I was very inexperienced and nervous. However, when I went to the International Symposium in 2018, it gave me much more confidence in my delivery to other people, even people that I didn't know. I believe this speech helped me in school as well. For example, in 3rd grade, I wrote an election speech to be elected class president and won. The 6th Symposium has helped me in many ways, including boosting my confidence to perform anything in public. I would definitely encourage you to participate in the Sikh Youth Symposium as well. Vaheguru Ji Ka Khalsa, Vaheguru Ji Ki Fateh. Vaheguru Ji Ka Khalsa, Vaheguru Ji Ki Fateh. I've been participating in this symposium for about 5 years. The books I read gave me in-depth knowledge about great Sikh principles, and due to this learning, I have more respect and love for the brave and yet at the same time
very humble and loving Sikhs from the past. I've gained confidence to speak in front of people without any hesitation, as I am speaking right now. It's fun to participate in school speeches now, such as storytelling. I'm excited about writing my speech and learning more about our great Sikh heritage. All youth, here, I encourage you to participate and see the benefits yourself. And one last reason is I think if you participate, you can sign up with a friend and it'll be a great journey to share together and compete against each other. Vaheguru Ji Ka Khalsa, Vaheguru Ji Ki Fateh. Sat Sangat Ji, Vaheguru Ji Ka Khalsa, Vaheguru Ji Ki Fateh. My name is Eka Singh, and I've been doing Sikh Symposium for 4 years. I will tell you honestly, I was hesitant on my first year, but my parents encouraged me to try. Since then, I have learned so much about Sikh history and gained confidence, which will help me all my life. So please give it a try, and you'll have a chance to win cool prizes this year. Vaheguru Ji Ka Khalsa, Vaheguru Ji Ki. Vaheguru Ji Ka Khalsa, Vaheguru Ji Ki Fateh. So I've been competing in this Sikh Youth Symposium since I was very young, like 6, 7 years old. And it has taught me a lot more things than I could learn anywhere, like in regular school. The first thing is the symposium has taught me so much about Sikh history. Like I never thought that writing a speech and reading books could give me so much in-depth knowledge about our history, but it really did, because it gave me the opportunity to take the initiative and learn about my history and interpret it in how I thought, or how I thought it meant. The second thing is I gained so much courage in the Sikh Youth Symposium when I was up here giving speeches year after year, and I slowly became better at public speaking as well. And that's a skill that everyone needs to have, and it'll help you in so many more places in life. And the last thing is the Sikh Youth Symposium really taught me how to write a speech. And again, it's another skill that you're going to need in a lot of places in life, and not just here. And of course, the more you do it, the better you get, and the higher chance you have of winning, which is really fun. There's different levels you can go to. When you go to nationals, you can travel. And honestly, it's such a fun experience once you do it multiple times. At first, it is scary, but eventually you gain that courage, and soon you can be up here speaking very comfortably. So I honestly enjoy the Sikh Youth Symposium a lot, and I think it's something every kid should definitely try. Vaheguru Ji Ka Khalsa, Vaheguru Ji Ki Fateh. ਸਤਿ ਸ੍ਰੀ ਅਕਾਲ। ਸੋ ਸੰਗਤ ਜੀ, ਮੈਂ ਸਿਰਫ ਤੁਹਾਨੂੰ ਇਹੀ ਦੱਸਣਾ ਚਾਹੁੰਦੀ ਹਾਂ ਕਿ ਦੇਖੋ, ਇਹ ਸਾਰੇ ਬੱਚੇ ਹਰ ਏਜ ਗਰੁੱਪ ਦੇ ਨੇ, ਔਰ ਬੇਹੱਦ ਇਹਨਾਂ ਦੀਆਂ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਨੇ, ਜਿਨ੍ਹਾਂ ਵਿੱਚ ਇਹਨਾਂ ਕੋਲ ਕੋਈ ਟਾਈਮ ਨਹੀਂ ਹੈ ਸਿੰਪੋਜ਼ੀਅਮ ਵਾਸਤੇ ਟਾਈਮ ਕੱਢਣ ਲਈ। ਜੇ ਤੁਹਾਡਾ ਬੱਚਾ ਤੁਹਾਨੂੰ ਇਹ ਆ ਕੇ ਕਹਿੰਦਾ ਹੈ ਕਿ ਮੈਂ ਬਹੁਤ ਬਿਜ਼ੀ ਹਾਂ, ਜਾਂ ਪੇਰੈਂਟਸ ਕਹਿੰਦੇ ਆ ਮੈਂ ਬੜਾ ਬਿਜ਼ੀ ਹਾਂ, 5 ਸਾਲ ਬਾਅਦ ਜਦੋਂ ਉਹ ਤੁਹਾਡੇ ਘਰ ਤੋਂ ਚਲੇ ਜਾਣਗੇ ਜਾਂ ਵੱਡੀ ਕਲਾਸ 'ਚ ਹੋ ਜਾਣਗੇ, ਤੇ ਤੁਹਾਡੇ ਕੋਲ ਉਹ ਟਾਈਮ ਨਹੀਂ ਆਏਗਾ ਵਾਪਸ ਜਿਹੜਾ ਤੁਹਾਡੇ ਕੋਲ ਅੱਜ ਤੁਹਾਡੇ ਕੋਲ ਇਸ ਟਾਈਮ ਤੇ ਹੈ। ਉਹ ਸਿੱਖੀ ਜਿਹੜੀ ਕਿ ਅਸੀਂ ਆਪਣੇ ਬੱਚਿਆਂ 'ਚ ਪਾਸ ਔਨ ਕਰਨਾ ਚਾਹੁੰਦੇ ਹਾਂ, ਉਹ ਟਾਈਮ ਇੱਥੋਂ ਲੰਘ ਜਾਏਗਾ। ਸੋ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਜੋ ਚੀਜ਼ਾਂ ਤੁਸੀਂ ਆਪਣੇ ਬੱਚਿਆਂ ਨੂੰ ਕਰਵਾਉਣਾ ਚਾਹੁੰਦੇ ਹੋ, look at that. You have forced them to do it. The ones that you are not interested, they will not be interested either. ਪਰ ਫਿਰ ਯਾਦ ਰੱਖਿਓ ਕਿ ਤੁਹਾਨੂੰ ਤੁਹਾਡੇ ਗ੍ਰੇਟ ਗ੍ਰੈਂਡ ਪੇਰੈਂਟਸ ਨੇ, ਗ੍ਰੈਂਡ ਪੇਰੈਂਟਸ ਨੇ, ਪੇਰੈਂਟਸ ਨੇ ਬੇਹੱਦ ਜ਼ਿਆਦਾ ਇਨਫੋਰਮੇਸ਼ਨ ਬੀਇੰਗ ਰੇਜ਼ਡ ਇਨ ਯੋਰ ਕੰਟਰੀ ਦੇਤੀ ਸੀਗੀ, ਪਰ ਹੁਣ ਇੱਥੇ ਇਹ ਬੱਚਿਆਂ ਵਾਸਤੇ ਸਿਰਫ ਇਸ ਤਰ੍ਹਾਂ ਦੀ ਹੀ ਜਗ੍ਹਾ ਹੁੰਦੀ ਹੈ ਜਿੱਥੇ ਕਿ ਉਹ ਆਪਣੀ ਹਿਸਟਰੀ ਨੂੰ ਪਹਿਚਾਣ ਸਕਦੇ ਨੇ। ਆਫ ਕੋਰਸ ਸਕੂਲ ਬੱਚਿਆਂ ਨੂੰ ਤੁਸੀਂ ਖਾਲਸਾ ਸਕੂਲ 'ਚ ਭੇਜ ਰਹੇ ਹੋ, ਹੋਰ ਕਈ ਐਕਟੀਵਿਟੀਜ਼ 'ਚ ਭੇਜ ਰਹੇ ਹੋ, ਕੈਂਪਸ 'ਤੇ ਭੇਜ ਰਹੇ ਹੋ। Everything has their own way to teach them, right? But here, before you go, I'm going to ask you some questions.
ਮੈਂ ਇਹਨਾਂ ਤੁਹਾਨੂੰ ਸਾਰਿਆਂ ਨੂੰ ਦੱਸ ਸਕਦੀ ਹਾਂ ਕਿ ਸੰਗਤ 'ਚ ਜਿੰਨੇ ਵੀ ਬੈਠੇ ਹੋ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਸਾਡੇ ਸਿੱਖ ਮਾਰਟੀਅਰਸ, ਸਾਡਾ 84 ਦਾ ਵੀ ਪਤਾ ਸਾਨੂੰ ਸਾਰਿਆਂ ਨੂੰ, ਘੱਲੂਘਾਰਿਆਂ ਦਾ ਵੀ ਪਤਾ, ਪੰਜ ਪਿਆਰਿਆਂ ਦਾ ਪਤਾ, ਗੁਰੂਆਂ ਦਾ ਪਤਾ, ਗੁਰੂ ਗ੍ਰੰਥ ਸਾਹਿਬ ਦਾ ਪਤਾ। ਪਰ ਇੱਕ ਕੁਐਸਚਨ ਆਪਣੇ ਆਪ ਤੇ ਜ਼ਰੂਰ ਕਰਿਓ ਕਿ ਜਦ ਤੁਸੀਂ ਗੁਰਦੁਆਰੇ ਦੇ ਅੰਦਰ ਐਂਟਰ ਕਰਦੇ ਹੋ, ਇੱਕ ਵਾਰ ਤਾਂ ਤੁਸੀਂ ਡਿਸਾਈਡ ਕਰ ਲਿਆ ਨਾ ਕਿ ਦਿਸ ਇਜ਼ ਦ ਰਿਲੀਜਨ ਆਈ ਵਾਂਟ ਟੂ ਅਡਾਪਟ। ਕੀ ਜਵਾਬ ਦਿਓਗੇ ਤੁਸੀਂ ਆਪਣੇ ਬੱਚਿਆਂ ਨੂੰ? 4 ਸਾਲ ਤੁਸੀਂ ਆਪਣੇ ਨਾਲ ਉਹਨਾਂ ਨੂੰ ਲੈ ਕੇ ਆਏ ਹੋ ਇੱਥੇ, ਔਰ ਉਹ ਤੋਂ ਬਾਅਦ they are still not comfortable with this religion and they ask you those questions that you never taught me anything. What will you answer to them? You have to question yourself. And the second thing I am going to say again is, if you can answer these questions or your kid can answer these questions, it means you are on the right path. Maybe you don't need this symposium. But if you are thinking that's not what I know, then this is the place that you need to learn along with your kids. And my questions are, why we need a religion? Why Sikh religion? Guruji was here 500 plus years, different circumstances, he's gone. That was the time they needed panchkakar, they needed pug, they needed long hair, they needed kada. Why now? Circumstances are different. This is what your kids are going to ask you. If you know the answer and they know the answer, you are on the right path. Why matha take? Why I can't bring my shoes inside? Why we give money to Guruji all the time? Guruji himself is a Raja Maharaja. Why we give it? Why we do all the time this seva of langar? What do we gain out of it? If those critical questions you have answered to your kids, and those questions, why we need a Sikh religion in our life, you are successful and you are on the right path. But if you have not, there is no blame game here. Let's start from now. I feel like that when I turned 40, that's when my kids were asking me the critical questions. And I feel like I wish I would have raised them differently. And I'm already looking for my grandkids that how I am going to teach them. Because I didn't know at that time. It's no blame game. Let's get started. Let's all get together. And let's pay off why we are coming to Gurdwaras. Why we are here listening to Kirtan. The kid who does not know Punjabi, what are you teaching that person, that kid, that come to Gurdwara, listen to the Kirtan? Have you prepared them to the colleges where their other friends are not going to be sick most of the time? And whatever the knowledge they are going to give them, have you prepared them for that, those questions? Have you prepared them that your kid can go outside in a neighborhood and can talk about who he is, whether he is wearing a turban or not? That's not the question. If we have not done that, let's come together. And this year, it is different because we have so many volunteers. 10 I can name on spot here. They are working hard on online registration. They are working hard to do the workshops. Take the book, register yourself or your kid. Actually, I will always say deep down, it's you too, the parents or grandparents. And then 6th February, each group has a separate workshop. We will walk through with you. We will walk through with you the second workshop, and workshops are going to be decided. Personal, online, Zoom, whatever the way. COVID has taught us how to do all this. And then the next step will be how to prepare for those questions. And after that, it's going to be how to prepare the speech. So 3 each week, this workshop will take you to the final step. Please, let's all hold hands together. And what Guruji has given to us, let's take it together to the next generation. Like one of the Veerji said over there, 1984 happened, but in 100 years, what are we going to talk about? And they are not far away. We're already in 2022. I can't believe it. Let's get together, register your kids, think about it, come back.
There are wonderful prizes. End of January, today, we are drawing one name, $50, whoever have registered. End of February, $50, whoever have registered. Those are the rewards. But then the new thing that has come with your input into the symposium is that kids are looking for more cash reward. So this year, I think for participant, if I'm not wrong, $25, and first position, $40, second, $30, $20, so, and then $25, and I don't know the number, but definitely the first one gets the $40 gift. And participants get the cash prizes. If that makes them to come to this symposium, please help them. You are the influence in their life. If you can't influence them now when they are under your roof, think about what can you do when they are gone outside of your house. Nothing more than that, and I'm so sorry I took so long. I just get passionate about it. ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਆਪਣੇ ਮਨ ਤੋਂ ਪੁੱਛ ਕੇ ਕਰਿਓ ਤੇ ਫਿਰ ਉਹਨੂੰ ਪੂਰੇ ਮਨ ਦੇ ਨਾਲ ਐਂਡ ਤੱਕ ਲੈ ਕੇ ਜਾਇਓ just taking a book, just registering does not fulfill the whole purpose. Go all the way to 26th March and have the competition, and then go back and think how you were before this competition and how you are right now. It's not winning and losing. It's a lifelong lesson. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਗੁਰੂ ਪਿਆਰੀ ਸਾਧ ਸੰਗਤ ਜੀਓ ਬਹੁਤ ਸੋਹਣਾ ਉਪਰਾਲਾ ਹੈ ਬੱਚਿਆਂ ਨੂੰ ਸਿੱਖੀ ਦੇ ਨਾਲ ਸਿੱਖ ਇਤਿਹਾਸ ਦੇ ਨਾਲ ਜੋੜਨ ਦਾ ਭੈਣ ਜੀ ਵਰਾਂ ਦਾ ਹਰ ਸਾਲ ਟਾਈਮ ਚੋਂ ਟਾਈਮ ਕੱਢ ਕਰਕੇ ਜੋ ਬੱਚਿਆਂ ਨੂੰ ਸਿੱਖੀ ਨਾਲ ਜੋੜ ਰਹੇ ਹਨ ਬਹੁਤ ਵੱਡੀ ਸੇਵਾ ਹੈ ਸਤਿਗੁਰੂ ਜੀ ਰਹਿਮਤ ਕਰਨ ਇਸੇ ਤਰ੍ਹਾਂ ਇਹਨਾਂ ਨੂੰ ਬਲ ਉਦਮ ਬਖਸ਼ਿਸ਼ ਕਰਨ ਔਰ ਆਪਣੇ ਬੱਚਿਆਂ ਨੂੰ ਜ਼ਰੂਰ ਇਹਨਾਂ ਦੇ ਨਾਲ ਜੋੜੀਏ ਕਿਉਂਕਿ ਗੁਰਬਾਣੀ ਸਿੱਖ ਇਤਿਹਾਸ ਜੇ ਸਾਨੂੰ ਯਾਦ ਹੋਏਗਾ ਫਿਰ ਇਹ ਸਰਦਾਰੀ ਬਚੀ ਰਹੇਗੀ ਨਹੀਂ ਤਾਂ ਇਹਨਾਂ ਕੰਟਰੀਆਂ ਦੇ ਵਿੱਚ ਬੁਰਾ ਹਾਲ ਸਾਡਾ ਹੋ ਜਾਣਾ ਸਤਿਗੁਰੂ ਜੀ ਰਹਿਮਤ ਕਰਨ ਆਓ ਕਰੀਏ ਸਮਾਪਤੀ ਜੁੜੀਏ ਆਨੰਦ ਸਾਹਿਬ ਜੀ ਦੇ ਜਾਪ ਦੇ ਨਾਲ ਰਾਮ ਕਲੀ ਮਹਲਾ ਤੀਜਾ ਆਨੰਦ ਕੋ ਓੰਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਤਾਂ ਪਾਇਆ ਸਹਿਜ ਸਿੱਧੀ ਮਨ ਵਜੀਆਂ ਵਧਾਈਆਂ ਰਾਗ ਰਤਨ ਪਰਿਵਾਰ ਭਰੀਆਂ ਸ਼ਬਦ ਗਾਵਣ ਆਈਆਂ ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰ ਸਭਨਾ ਗਲਾਂ ਸਮਰੱਥ ਸੁਆਮੀ ਸੋ ਕਮਨੋ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਹੀਂ ਕਰਤੇ ਰਹਿ ਕਰਤਾ ਤੇਰੇ ਸਭ ਕੁਝ ਹੈ ਜਿਸ ਤੇ ਸੋ ਪਾਵੇ ਸਦਾ ਸਿਫਤ ਸਲਾਹ ਤੇਰੇ ਨਾਮ ਮਨ ਵਸਾਵੇ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰਹਿ ਸੱਚਾ ਨਾਮ ਮੇਰਾ ਆਧਾਰ ਸੱਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵਿਟੋ ਜਿਸ ਦੀਆਂ ਇਹ ਵਡਿਆਈਆਂ ਕਹਿ ਨਾਨਕ ਸੁਨੋ ਸੰਤੋ ਸ਼ਬਦ ਕਰੋ ਬਿਆਰ ਸੱਚਾ ਨਾਮ ਮੇਰਾ ਆਧਾਰੋ ਵਾਜੇ ਪੰਜ ਸ਼ਬਦ ਕਰ ਸੁਪਾਗੇ ਸ਼ਬਦ ਵਾਜੇ ਕਲਾਜਤ ਕਰਤਾਰੀਆਂ ਪੰਜ ਦੂਤ ਤਦਵਸ ਕੀਤੇ ਕਾਲ ਕੰਚਕ ਮਾਰਿਆ ਕਰਮ ਪਾਇਆ ਤੁਧ ਕਿੰਤੂ ਸੇ ਨਾਮ ਹਰ ਕੇ ਲਾਗੇ ਕਹਿ ਨਾਨਕ ਤੈ ਸੁਖ ਹੋਆ ਤਿਤ ਕਰੇ ਅਨਹਦ ਵਾਜੇ ਨੰਦ ਸੁਨੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ ਪਾਰ ਬ੍ਰਹਮ
ਪ੍ਰਭ ਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੇ ਸੱਚੀ ਬਾਣੀ ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣੀ ਸੁਣਤੇ ਪੁਨਿਤ ਕਹਤੇ ਪਵਿੱਤ ਸਤਿਗੁਰ ਰਹੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਰਹਦ ਤੁਰੇ ਸਰੋ ਪਵਨ ਗੁਰੂ ਪਾਣੀ ਪਿਤਾ ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੇ ਨਾਮ ਤੇ ਆਇਆ ਗਏ ਮੁਸ਼ਕ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਜਿਨੇ ਨਾਮ ਤੇ ਆਇਆ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ ਤੁਮ ਮਾਤ ਪਿਤਾ ਹਮ ਬਾਰਿਕ ਤੇਰੇ ਜੇਤੇ ਊਚਾ ਭਗਵੰਤ ਸਗਲ ਸਮਗਰੀ ਤੁਮਰੈ ਤੁਮ ਤੇ ਹੋਏ ਤੁਮਰੀ ਗਤ ਮਿਤ ਤੁਮ ਹੀ ਜਾਨੀ ਨਾਨਕ ਦਾਸ। ਅਰਦਾਸ ਓੰਕਾਰ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਿ ਗੋਬਿੰਦਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਜੀ ਤੇ ਆਈ ਹੈ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨਾਉਣ ਦਾਵੈ ਧਾਇ। ਸਭ ਥਾਈ ਹੋ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਤਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹੱਠੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ। ਦੇਗ ਚਲਾਈ ਤੇਗ ਵਾਹੀ ਦੇਖ ਸੁਣ ਕੇ ਅੰਡਿਠ ਕੀਤਾ। ਤਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਤਰਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸੰਗਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਤਾਂ ਨਾਰਿਆਂ ਨਾਲ ਚਰਵਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ। ਸਿੱਖੀ ਸਦਕ ਕੇਸਾਂ ਸਵਾਸਾਂ ਸੰਗ ਨਿਵਾਹੀ ਤਿਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਤਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਤਰਕੇ ਖਾਲਸਾ ਜੀ ਬੋਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤਾਵੈ। ਚੇਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹੂ ਦਾਨ ਭਰੋਸਾ ਦਾਨ ਦਾਨਾ ਸਿਰਦਾਨ ਨਾਮਦਾਨ ਸ਼੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨੀ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪੱਦਾ ਰਾਖੈ ਅਕਾਲ ਪੁਰਖ ਆਪ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ।
ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਖਾਲਸਾ ਪੰਥ ਜੀ ਨੂੰ ਛੋੜਿਆ ਗਿਆ ਹੈ, ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਪ ਜੀ ਦੇ ਹਜੂਰ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਹੈ ਸੱਚੇ ਪਾਤਸ਼ਾਹ ਜੀਓ, ਆਪ ਜੀਓ ਨੇ ਮਹਾਨ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲੇ ਤੋਂ ਪ੍ਰਕਾਸ਼ਵਾਨ ਹੋ ਕੇ ਸਮੂਹ ਸੰਗਤਾਂ ਨੂੰ ਖੁੱਲੇ ਦਰਸ਼ਨ ਦਿਦਾਰੇ ਬਖਸ਼ ਕੇ ਨਿਹਾਲ ਕੀਤਾ। ਆਪ ਜੀ ਦਾ ਕੋਟਾਨ ਕੋਟ ਧੰਨਵਾਦ ਹੈ ਸੱਚੇ ਪਾਤਸ਼ਾਹ ਜੀਓ। ਆਪ ਜੀ ਦੀ ਕਿਰਪਾ ਦਾ ਸਦਕਾ ਅੰਮ੍ਰਿਤ ਵੇਲੇ ਦੇ ਪਾਵਨ ਦੀਵਾਨ ਸਜੇ ਦੀਵਾਨਾਂ ਅੰਦਰ ਆਸਾ ਕੀ ਵਾਰ ਸ਼ਬਦ ਕੀਰਤਨ 6 ਪੌੜੀਆਂ ਆਨੰਦ ਸਾਹਿਬ ਜੀ ਦੇ ਜਾਪ ਹੋਏ। ਆਪ ਜੀ ਦੀ ਬਾਣੀ ਪੜ੍ਹਦਿਆਂ, ਸੇਵਾ ਕਰਦਿਆਂ, ਹਜ਼ੂਰੀ ਵਿੱਚ ਵਿਚਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਰਹਿ ਜਾਂਦੀਆਂ ਹਨ। ਅਣਜਾਣ ਜੇ ਬੱਚੇ ਜਾਣ ਕੇ ਮਾਫ ਕਰਨਾ, ਅਗਾਂਹ ਤੋਂ ਸਮੱਤ ਬਖਸ਼ਣੀ ਸੱਚੇ ਪਾਤਸ਼ਾਹ ਜੀਓ। ਪੜੀ ਸੁਣੀ ਬਾਣੀ ਦਾ ਭਾਵ ਸਾਧ ਸੰਗਤ ਤੇ ਹਿਰਦਿਆਂ ਤੇ ਵਸਾਉਣ ਦੀ ਕਿਰਪਾਲਤਾ ਕਰਨੀ ਸਤਿਗੁਰੂ ਜੀਓ। ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ। ਆਪਣੇ ਦਰੋਂ ਘਰੋਂ ਨਾਮਦਾਨ, ਗੁਰਸਿੱਖੀ ਸਿਦਕ ਭਰੋਸਾ ਬਖਸ਼ਿਸ਼ ਕਰਨਾ ਸੱਚੇ ਪਾਤਸ਼ਾਹ ਜੀਓ। ਅੱਜ ਦੇ ਲੰਗਰ ਦੀ ਸੇਵਾ ਸੇਵਕ ਪਰਿਵਾਰ ਸੁਧੀਰ ਜੀ, ਅਵਨੀ ਜੀ ਪਰਿਵਾਰ ਵੱਲੋਂ ਹੋ ਰਹੀ ਹੈ। ਉਹਨਾਂ ਦੀ ਬੇਟੀਆਂ, ਬੇਟੀ ਅਨਿਕਾ ਜੀ, ਸ਼ਰੀਕਾ ਜੀ ਦੇ ਜਨਮ ਦਿਨ ਨੂੰ ਮੁੱਖ ਰੱਖਦਿਆਂ ਹੋਇਆ ਰਹਿਮਤ ਕਰਨੀ। ਬੱਚਿਆਂ ਨੂੰ ਵਿੱਦਿਆ ਦੇ ਦਾਨ, ਮਾਤਾ ਪਿਤਾ ਦੇ ਆਗਿਆਕਾਰੀ ਬਣਾਉਣਾ ਸੱਚੇ ਪਾਤਸ਼ਾਹ ਜੀਓ। ਦੇਸ਼ ਵਿਦੇਸ਼ਾਂ ਦੇ ਵਿੱਚ ਆਪ ਅੰਗ ਸੰਗ ਸਹਾਈ ਹੋ ਕੇ ਰੱਖਿਆ ਕਰਨੀ। ਬਾਬਾ ਬੋਲ ਤੇ ਕਹਾਂ ਗਏ, ਸੁਰਤ ਮਾਹੇ ਜੋ ਨਿਰਤੇ ਕਰਤੇ, ਕਥਾ ਵਾਰਤਾ ਕਹਤੇ। ਬਾਬਾ ਇਕਬਾਲ ਸਿੰਘ ਜੀ ਬੜੂ ਸਾਹਿਬ ਵਾਲੇ ਜੋ ਕਿ ਅਕਾਲ ਚਲਾਣਾ ਕਰ ਗਏ ਹਨ, ਸੱਚੇ ਪਾਤਸ਼ਾਹ ਜੀਓ ਰਹਿਮਤ ਕਰਨੀ। ਆਪਣੇ ਚਰਨਾਂ ਕਮਲਾਂ ਵਿੱਚ ਨਿਵਾਸਾ ਬਖਸ਼ਿਸ਼ ਕਰਨਾ। ਸਮੂਹ ਸੰਗਤ ਨੂੰ ਭਾਣਾ ਮੰਨਣ ਦਾ ਬਲ ਉਦਮ ਬਖਸ਼ਿਸ਼ ਕਰਨਾ। ਸੇਵਕ ਪਰਿਵਾਰਾਂ ਵੱਲੋਂ ਅਰਦਾਸਾਂ ਬੇਨਤੀਆਂ ਹਨ। ਭਾਈ ਰਮਨ ਸਿੰਘ ਦੇ ਅਰੋਗਤਾ ਲਈ, ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਹੈ। ਜਗਮੀਤ ਸਿੰਘ ਖੁਸ਼ਮੀਤ ਸਿੰਘ ਪਰਿਵਾਰ ਵੱਲੋਂ ਸੁਖ ਸ਼ਾਂਤੀ ਲਈ ਅਰਦਾਸ ਬੇਨਤੀ। ਅਮਨਪ੍ਰੀਤ ਸਿੰਘ ਪਰਿਵਾਰ ਵੱਲੋਂ ਆਪਣੇ ਬੇਟੇ ਅਵਿਰਾਜ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਅਰਦਾਸ ਬੇਨਤੀ। ਸੇਵਕ ਪਰਿਵਾਰ ਸੰਦੀਪ ਸੈਣੀ ਸਮੂਹ ਪਰਿਵਾਰ ਵੱਲੋਂ ਆਪ ਜੀ ਨੂੰ ਸੋਹਣੇ ਰੁਮਾਲਾ ਸਾਹਿਬ ਭੇਟਾ ਕੀਤੇ, ਅੰਗੀਕਾਰ ਕੀਤੇ। ਸੇਵਕਾਂ ਦੇ ਲੋਕ ਪਰਲੋਕ ਦੇ ਪਰਦੇ ਕੱਜਣੇ ਸੱਚੇ ਪਾਤਸ਼ਾਹ ਜੀਓ ਰਹਿਮਤ ਕਰਨੀ। ਸਭਨਾਂ ਦੀਆਂ ਅਰਦਾਸਾਂ ਬੇਨਤੀਆਂ ਸ਼ੁਭ ਮਨੋਕਾਮਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ। ਸਮੂਹ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਘਰ ਵਿੱਚ ਸੁਖ ਸ਼ਾਂਤੀ, ਕਾਰੋਬਾਰਾਂ ਤਰੱਕੀਆਂ ਬਖਸ਼ਿਸ਼ ਕਰਨੀਆਂ। ਬੱਚਿਆਂ ਨੂੰ ਵਿੱਦਿਆ ਦੇ ਦਾਨ, ਮਾਤਾ ਪਿਤਾ ਦੇ ਆਗਿਆਕਾਰੀ, ਗੁਰਸਿੱਖੀ ਜੀਵਨ ਬਖਸ਼ਣਾ ਜੀਓ। ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਦੇਸ਼ ਵਿਦੇਸ਼ਾਂ ਦੇ ਵਿੱਚ ਆਪ ਅੰਗ ਸੰਗ ਸਹਾਈ ਹੋ ਕੇ ਰੱਖਿਆ ਕਰਨੀ। ਸਭਨਾਂ ਨੂੰ ਸੰਪੂਰਨ ਦੇਹ ਅਰੋਗਤਾਵਾਂ ਤੰਦਰੁਸਤੀਆਂ ਬਖਸ਼ਿਸ਼ ਕਰਕੇ ਨਦਰੋ ਨਦਰੀ ਨਿਹਾਲ ਕਰਨਾ ਸੱਚੇ ਪਾਤਸ਼ਾਹ ਜੀਓ। ਸੇਵਕ ਪਰਿਵਾਰਾਂ ਵੱਲੋਂ ਆਪ ਜੀ ਦੀ ਹਜ਼ੂਰੀ ਅੰਦਰ ਪਾਵਨ ਕੜਾ ਪ੍ਰਸ਼ਾਦੀ ਦੇਗ ਹਾਜ਼ਰ ਹੈ ਦਰ ਪ੍ਰਵਾਨ ਹੋਏ। ਪ੍ਰਵਾਨ ਹੋਇਆ ਪ੍ਰਸਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਏ। ਜੋ ਜੀ ਛਕੇ ਸਤਨਾਮ ਸ਼੍ਰੀ ਵਾਹਿਗੁਰੂ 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 ਜਪੇ ਰਹਿਮਤ ਕਰਨੀ। ਖਾਲਸੇ ਨੂੰ ਆਪਣਾ ਰਾਜ ਭਾਗ ਬਖਸ਼ਣਾ ਜੀ। ਕਰੋ ਕਿਰਪਾ ਪਵਿੱਤਰ ਹੁਕਮਨਾਮੇ ਬਖਸ਼ ਕੇ ਨਿਹਾਲ ਕਰੋ। ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰਨੀ। ਸਹੀ ਪਿਆਰਿਆਂ ਦੇ ਮੇਲ ਕਰਾਉਣੇ। ਜਿਨ੍ਹਾਂ ਮਿਲੇ ਆਪ ਜੀ ਦਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਪਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲਵੋ ਚਾਹੈ। ਰਾਜ ਕਰੇਗਾ ਖਾਲਸਾ, ख्वार हुए सब मिलेंगे, ख्वार हुए सब मिलेंगे। बोले सो निहाल। वाहिगुरु जी का खालसा वाहिगुरु जी की फतेह। ਵਾਹਿਗੁਰੂ ਸਾਹਿਬ ਜੀ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਸੋ ਕਹੋ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਟੋਡੀ ਮਹਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਧ ਗਾਇਣ, ਸ਼ਾਂਤ ਸਹਜ ਰਹਸ ਮਨ ਉਪਜਿਓ। ਸਗਲੇ ਦੁਖ ਪਲਾਇਣ, ਰਸਨਾ ਗੁਣ ਗੋਪਾਲ ਨਿਧ ਗਾਇਣ। ਸ਼ਾਂਤ ਸਹਜ ਰਹਸ ਮਨ ਉਪਜਿਓ। ਸਗਲੇ ਦੁਖ ਪਲਾਇਣ। ਰਹਾਉ ਜੋ ਮੰਗ ਹੈ, ਸੋਈ ਸੋਈ ਪਾਵ ਹੈ। ਸੇਵ ਹਰ ਕੇ ਚਰਨ ਰਸਾਇਣ। ਜਨਮ ਮਰਨ ਦੋਹੂੰ ਤੇ ਛੁਟਹਿ। ਭਵ ਜਲ ਜਗਤ ਤਰਾਇਣ। ਖੋਜਤ ਖੋਜਤ ਤਤ ਵਿਚਾਰਿਓ। ਦਾਸ ਗੋਵਿੰਦ ਪਰਾਇਣ। ਅਵਨਾਸੀ ਖੇਮ ਚਾਹੈ ਜੇ ਨਾਨਕ। ਸਦਾ ਸਿਮਰ ਨਾਰਾਇਣ। ਖੋਜਤ ਖੋਜਤ ਤਤ ਵਿਚਾਰਿਓ। ਦਾਸ ਗੋਵਿੰਦ ਪਰਾਇਣ। ਅਵਨਾਸੀ ਖੇਮ ਚਾਹੈ ਜੇ ਨਾਨਕ। ਸਦਾ ਸਿਮਰ ਨਾਰਾਇਣ। ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਨਾਮ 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 ਜੀ। ਵਾਹਿਗੁਰੂ ਸਤਨਾਮ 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 ਜੀ। ਵਾਹਿਗੁਰੂ ਸਤਨਾਮ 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 ਜੀ। ਵਾਹਿਗੁਰੂ ਸਤਨਾਮ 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 ਜੀ। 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਵਡਭਾਗੇ ਹੋ ਸਤਿਗੁਰਾਂ ਦੀ ਪਾਵਨ ਗੋਦ ਦੇ ਅੰਦਰ ਸੱਚ ਕਰਕੇ ਪਾਵਨ ਬਾਣੀ ਦਾ ਆਨੰਦ ਮਾਣਿਆ ਹੈ। ਸਤਿਗੁਰੂ ਜੀ ਰਹਿਮਤ ਕਰਨ, ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ, ਆਪਣੇ ਦਰੋਂ ਘਰੋਂ ਨਾਮਦਾਨ, ਗੁਰਸਿੱਖੀ ਜੀਣ ਬਖਸ਼ਣ ਜੀ। ਸਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ, ਜਿਨ੍ਹਾਂ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਕੱਲ੍ਹ ਦੇ ਵਿਸ਼ੇਸ਼ ਦੀਵਾਨ ਸ਼ਾਮੀ 6 ਵਜੇ ਤੋਂ 8 ਵਜੇ ਤੱਕ ਲੈ ਕਰਕੇ ਹੋਣਗੇ। ਸੇਵਕ ਪਰਿਵਾਰ ਸਰਦਾਰ ਹਰਜੀਤ ਸਿੰਘ ਹੋਠੀ ਸਮੂਹ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਆਪਣੇ ਗ੍ਰਹਿ ਵਿਖੇ ਸਹਿਜ ਪਾਠ ਕੀਤੇ ਹਨ। ਸਹਿਜ ਪਾਠ ਸਾਹਿਬਾਨਾਂ ਦੇ ਭੋਗ ਅਤੇ ਲੰਗਰ ਦੀ ਸੇਵਾ ਸੇਵਕ ਪਰਿਵਾਰ ਵੱਲੋਂ ਹੋ ਰਹੀ ਹੈ। ਫਿਰ ਦੁਬਾਰਾ ਬੇਨਤੀ ਹੈ, ਇਸੇ ਤਰ੍ਹਾਂ ਕੱਲ੍ਹ ਸ਼ਾਮੀ 6 ਵਜੇ ਤੋਂ ਲੈ ਕਰਕੇ 8 ਵਜੇ ਤੱਕ ਜੋ ਦੀਵਾਨ ਸਜਣੇ ਨੇ, ਆਪ ਸੰਗਤਾਂ ਪੁੱਜ ਕਰਕੇ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਕੇ ਹਾਜ਼ਰੀਆਂ ਭਰ ਕੇ ਗੁਰਬਾਣੀ ਦਾ ਆਨੰਦ ਮਾਣੀਏ ਜੀ। ਅਤੇ ਬੇਨਤੀ ਹੈ, ਜੋ ਲੰਗਰ ਦੀ ਸੇਵਾ ਦੇ ਲਈ ਆਪ ਸੰਗਤਾਂ ਨੂੰ ਪਹਿਲਾਂ ਵੀ ਬੇਨਤੀ ਕੀਤੀ, ਆਪਣੇ ਬੱਚਿਆਂ ਦੇ ਜਨਮ ਦਿਨ, ਆਪਣੇ ਬਜ਼ੁਰਗਾਂ ਨੂੰ ਆਪਾਂ ਜਿੱਦਾਂ ਯਾਦ ਕਰਦੇ ਹਾਂ, ਇੱਕ ਬਹਾਨਾ ਹੁੰਦਾ ਹੈ ਲੰਗਰ ਦੀ ਸੇਵਾ ਲੈਣ ਦਾ। ਕੋਈ ਵੀ ਹੈਲਪ ਦੀ ਲੋੜ ਹੈ, ਅਸੀਂ ਤੁਹਾਡੇ ਨਾਲ ਹਾਂ। ਕੁਝ ਪਰਿਵਾਰ ਮਿਲ ਕੇ ਵੀ ਸੇਵਾਵਾਂ ਲੈ ਸਕਦੇ ਹੋ। ਬਾਹਰ ਚਾਰਟ ਲੱਗਿਆ ਹੋਇਆ, ਆਪਣਾ ਨਾਮ ਜ਼ਰੂਰ ਨੋਟ ਕਰਵਾਓ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਲੰਗਰ ਤਿਆਰ ਹਨ, ਸਭਨਾਂ ਨੇ ਗੁਰੂ ਕੇ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰਿਓ ਨਹੀਂ ਰੀਸਾਂ ਤੇਰੀਆਂ ਮਨਸਿਆ ਨਹੀਂ
चली गया